ਸਤਿ ਸ੍ਰੀ ਅਕਾਲ ਜੀ। ਆਓ ਅੱਜ ਇਤਿਹਾਸ ਦੇ ਪੰਨਿਆਂ ਵਿੱਚੋਂ ਇੱਕ ਬਹੁਤ ਹੀ ਕਮਾਲ ਦੀ ਕਹਾਣੀ ਬਾਰੇ ਜਾਣੀਏ। ਅਸੀਂ ਗੱਲ ਕਰ ਰਹੇ ਹਾਂ ਸ਼ਹਿਜ਼ਾਦਾ ਗੋਬਿੰਦ ਰਾਏ ਜੀ ਦੇ ਬਚਪਨ ਅਤੇ ਉਹਨਾਂ ਦੀਆਂ ਅਨੋਖੀਆਂ ਖੇਡਾਂ ਬਾਰੇ। ਕੀ ਕਦੇ ਸੋਚਿਆ ਹੈ ਕਿ ਛੋਟੇ ਬੱਚਿਆਂ ਦੀਆਂ ਖੇਡਾਂ ਕਿਸੇ ਆਉਣ ਵਾਲੇ ਮਹਾਨ ਨੇਤਾ ਦੀ ਨੀਂਹ ਕਿਵੇਂ ਰੱਖ ਸਕਦੀਆਂ ਹਨ? ਬਿਲਕੁਲ ਰੱਖ ਸਕਦੀਆਂ ਨੇ। ਆਓ ਵੇਖੀਏ ਕਿਵੇਂ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਬੱਚਿਆਂ ਵੱਲੋਂ ਖੇਡੀ ਜਾਣ ਵਾਲੀ ਸਭ ਤੋਂ ਅਨੋਖੀ ਖੇਡ ਆਖਰ ਕਿਹੜੀ ਹੋ ਸਕਦੀ ਹੈ? ਆਮ ਤੌਰ ਤੇ ਦਿਮਾਗ ਵਿੱਚ ਕੀ ਆਉਂਦਾ ਹੈ? ਉਹੀ ਲੁਕਣ-ਮੀਚੀ, ਪਕੜਮ-ਪਕੜਾਈ ਜਾਂ ਫਿਰ ਸ਼ਾਇਦ ਖਿਡੌਣਿਆਂ ਨਾਲ ਖੇਡਣਾ, ਹੈ ਨਾ? ਪਰ ਅੱਜ ਜਿਸ ਸ਼ਹਿਜ਼ਾਦੇ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਦੀਆਂ ਖੇਡਾਂ ਬਿਲਕੁਲ ਵੱਖਰੀਆਂ ਸੀ, ਮਤਲਬ ਬਹੁਤ ਹੀ ਹੈਰਾਨ ਕਰਨ ਵਾਲੀਆਂ। ਅੱਜ ਦੀ ਆਪਣੀ ਇਹ ਚਰਚਾ ਸਾਡੇ ਇਤਿਹਾਸ ਦੀਆਂ ਬਹੁਤ ਹੀ ਮਹਾਨ ਲਿਖਤਾਂ ਤੇ ਆਧਾਰਿਤ ਹੈ। ਪਰ ਫਿਕਰ ਨਾ ਕਰੋ, ਆਪਾਂ ਇਸ ਨੂੰ ਕਿਸੇ ਬੋਰਿੰਗ ਕਿਤਾਬ ਵਾਂਗ ਨਹੀਂ, ਬਲਕਿ ਇੱਕ ਬਹੁਤ ਹੀ ਦਿਲਚਸਪ ਕਹਾਣੀ ਵਾਂਗ ਸਮਝਾਂਗੇ, ਤਾਂ ਕਿ ਇਸ ਵਿੱਚ ਛੁਪੇ ਹੋਏ ਵੱਡੇ-ਵੱਡੇ ਸਬਕ ਬੱਚਿਆਂ ਨੂੰ ਵੀ ਬਹੁਤ ਆਸਾਨੀ ਨਾਲ ਸਮਝ ਆ ਜਾਣ। ਹੁਣ ਜ਼ਰਾ ਇਸ ਟਾਈਮਲਾਈਨ ਵੱਲ ਧਿਆਨ ਦਿਓ। ਉਮਰ 5 ਸਾਲ, ਹਥਿਆਰਾਂ ਦੀ ਸਿਖਲਾਈ ਸ਼ੁਰੂ। ਉਮਰ 9 ਸਾਲ, ਅਗਵਾਈ ਦੀ ਵੱਡੀ ਜ਼ਿੰਮੇਵਾਰੀ। ਅਤੇ 16 ਸਾਲ ਦੀ ਉਮਰ ਤੱਕ ਆਉਂਦੇ-ਆਉਂਦੇ ਰਣਜੀਤ ਨਗਾਰੇ ਦੀ ਸਿਰਜਣਾ। ਇਹ ਸੱਚਮੁੱਚ ਕਮਾਲ ਹੈ। ਇਹ ਦਰਸਾਉਂਦਾ ਹੈ ਕਿ ਸ਼ਹਿਜ਼ਾਦੇ ਨੇ ਕਿੰਨੀ ਛੋਟੀ ਉਮਰ ਵਿੱਚ ਹੀ ਵੱਡੀਆਂ-ਵੱਡੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਸ਼ੁਰੂ ਕਰ ਦਿੱਤੀਆਂ ਸੀ। ਉਹਨਾਂ ਦਾ ਬਚਪਨ ਬਹੁਤ ਤੇਜ਼ੀ ਨਾਲ ਅਤੇ ਬਹੁਤ ਹੀ ਖਾਸ ਤਰੀਕੇ ਨਾਲ ਅੱਗੇ ਵਧਿਆ। ਆਮ ਬੱਚਿਆਂ ਦੀਆਂ ਖੇਡਾਂ ਅਤੇ ਸ਼ਹਿਜ਼ਾਦਾ ਗੋਬਿੰਦ ਰਾਏ ਦੀਆਂ ਖੇਡਾਂ ਦਾ ਕੋਈ ਮੁਕਾਬਲਾ ਹੀ ਨਹੀਂ ਸੀ। ਜਦੋਂ ਬਾਕੀ ਬੱਚੇ ਆਮ ਖਿਡੌਣਿਆਂ ਨਾਲ ਖੇਡਦੇ ਸੀ ਨਾ, ਤਾਂ ਸ਼ਹਿਜ਼ਾਦੇ ਨੇ ਸਿਰਫ 5 ਸਾਲ ਦੀ ਛੋਟੀ ਜੀ ਉਮਰ ਵਿੱਚ ਹੀ ਅਸਲ ਹਥਿਆਰਾਂ ਨਾਲ ਟ੍ਰੇਨਿੰਗ ਲੈਣੀ ਸ਼ੁਰੂ ਕਰ ਦਿੱਤੀ ਸੀ। ਹਾਂ, ਬਿਲਕੁਲ ਸਹੀ ਸੁਣਿਆ। ਇਹ ਕੋਈ ਆਮ ਗੱਲ ਨਹੀਂ ਸੀ। ਇਹ ਤਾਂ ਅਸਲ ਵਿੱਚ ਆਉਣ ਵਾਲੇ ਕੱਲ ਦੀਆਂ ਵੱਡੀਆਂ ਤਿਆਰੀਆਂ ਦੀ ਸ਼ੁਰੂਆਤ ਸੀ। ਹੁਣ ਸੁਣੋ ਸਭ ਤੋਂ ਦਿਲਚਸਪ ਕਿੱਸਾ, ਟੁੱਟੇ ਹੋਏ ਘੜੇ ਅਤੇ ਪਿੱਤਲ ਦੇ ਭਾਂਡੇ। ਹੁੰਦਾ ਕੀ ਸੀ ਕਿ ਸ਼ਹਿਜ਼ਾਦਾ ਆਪਣੀ ਗੁਲੇਲ ਨਾਲ ਨਿਸ਼ਾਨਾ ਲਗਾਉਣ ਦਾ ਅਭਿਆਸ ਕਰਦੇ ਸੀ। ਅਤੇ ਨਿਸ਼ਾਨਾ ਕੀ ਹੁੰਦਾ ਸੀ? ਪਾਣੀ ਭਰਨ ਵਾਲੀਆਂ ਔਰਤਾਂ ਦੇ ਮਿੱਟੀ ਦੇ ਘੜੇ। ਜਦੋਂ ਔਰਤਾਂ ਨੇ ਉਹਨਾਂ ਦੀ ਮਾਤਾ ਜੀ ਕੋਲ ਸ਼ਿਕਾਇਤ ਕੀਤੀ, ਤਾਂ ਮਾਤਾ ਜੀ ਨੇ ਉਹਨਾਂ ਨੂੰ ਪਿੱਤਲ ਦੇ ਭਾਂਡੇ ਲਿਆ ਕੇ ਦਿੱਤੇ, ਤਾਂ ਜੋ ਆਸਾਨੀ ਨਾਲ ਟੁੱਟ ਨਾ ਸਕਣ। ਪਰ ਕੀ ਸ਼ਹਿਜ਼ਾਦਾ ਰੁਕੇ? ਬਿਲਕੁਲ ਨਹੀਂ। ਉਹਨਾਂ ਨੇ ਆਪਣੇ ਮਾਮਾ ਕਿਰਪਾਲ ਚੰਦ ਜੀ ਨੂੰ ਕਿਹਾ ਅਤੇ ਖਾਸ ਲੋਹੇ ਦੀ ਨੋਕ ਵਾਲੇ ਤੀਰ ਬਣਵਾ ਲਏ ਅਤੇ ਫਿਰ ਉਹਨਾਂ ਤੀਰਾਂ ਨਾਲ ਪਿੱਤਲ ਦੇ ਭਾਂਡੇ ਵੀ ਵਿੰਨ ਦਿੱਤੇ। ਹੁਣ ਭਲਾ ਰੋਜ਼-ਰੋਜ਼ ਸ਼ਿਕਾਇਤਾਂ ਆਉਣ ਤਾਂ ਕੌਣ ਪਰੇਸ਼ਾਨ ਨਹੀਂ ਹੋਵੇਗਾ? ਜਦੋਂ ਔਰਤਾਂ ਨੇ ਫਿਰ ਤੋਂ ਆ ਕੇ ਸ਼ਿਕਾਇਤ ਕੀਤੀ, ਤਾਂ ਮਾਤਾ ਜੀ ਸੁਭਾਵਿਕ ਤੌਰ ਤੇ ਥੋੜਾ ਖਿਝ ਗਏ। ਉਹਨਾਂ ਦੇ ਮੂੰਹੋਂ ਅਚਾਨਕ ਨਿਕਲਿਆ, "ਮੈਂ ਇਹਨਾਂ ਸ਼ਿਕਾਇਤਾਂ ਤੋਂ ਅੱਕ ਗਈਆਂ। ਚੰਗਾ ਹੋਵੇ ਜੇਕਰ ਇਸ ਖੂਹ ਦਾ ਪਾਣੀ ਖਾਰਾ ਹੋ ਜਾਵੇ।" ਅਤੇ ਫਿਰ ਇੱਕ ਬਹੁਤ ਹੀ ਹੈਰਾਨੀਜਨਕ ਕਰਿਸ਼ਮਾ ਹੋਇਆ। ਪਾਣੀ ਸੱਚਮੁੱਚ ਖਾਰਾ ਹੋ ਗਿਆ ਅਤੇ ਖਾਣਾ ਬਣਾਉਣ ਦੇ ਬਿਲਕੁਲ ਅਯੋਗ ਹੋ ਗਿਆ। ਮਾਤਾ ਜੀ ਦੇ ਮੂੰਹੋਂ ਨਿਕਲੇ ਉਹ ਸ਼ਬਦ ਅਸਲ ਵਿੱਚ ਸੱਚ ਸਾਬਿਤ ਹੋਏ। ਪਾਣੀ ਇੰਨਾ ਜ਼ਿਆਦਾ ਖਾਰਾ ਹੋ ਗਿਆ ਕਿ ਔਰਤਾਂ ਨੂੰ ਉਸ ਖੂਹ ਤੋਂ ਪਾਣੀ ਭਰਨਾ ਬੰਦ ਹੀ ਕਰਨਾ ਪਿਆ। ਅਤੇ ਇਤਿਹਾਸਿਕ ਲਿਖਤਾਂ ਦੱਸਦੀਆਂ ਨੇ ਕਿ ਉਸ ਖੂਹ ਦਾ ਪਾਣੀ ਅੱਜ ਵੀ, ਜੀ ਹਾਂ, ਅੱਜ ਵੀ ਖਾਰਾ ਹੀ ਹੈ। ਪਟਨਾ ਸ਼ਹਿਰ ਵਿੱਚ ਗੰਗਾ ਦੇ ਕਿਨਾਰੇ ਬਾਲ ਸੈਨਾ ਦਾ ਕਿੱਸਾ ਵੀ ਬਹੁਤ ਕਮਾਲ ਦਾ ਹੈ। ਸ਼ਹਿਜ਼ਾਦੇ ਦਾ ਖੇਡਣ ਦਾ ਤਰੀਕਾ ਹੋਰ ਵੀ ਨਿਵੇਕਲਾ ਹੁੰਦਾ ਜਾ ਰਿਹਾ ਸੀ। ਉਹ ਆਪਣੀ ਉਮਰ ਦੇ ਬੱਚਿਆਂ ਨੂੰ ਇਕੱਠਾ ਕਰਦੇ, ਗੰਗਾ ਨਦੀ ਦੇ ਕਿਨਾਰੇ ਲੈ ਜਾਂਦੇ ਅਤੇ ਉਹਨਾਂ ਨੂੰ 2 ਟੀਮਾਂ ਵਿੱਚ ਵੰਡ ਦਿੰਦੇ। ਫਿਰ ਹੁੰਦੀ ਸੀ ਬਾਲ ਸੈਨਾ ਦੀ ਨਕਲੀ ਲੜਾਈ ਅਤੇ ਮਾਤਾ ਜੀ ਜਿੱਤਣ ਵਾਲੀ ਟੀਮ ਨੂੰ ਇਨਾਮ ਵੀ ਦਿੰਦੇ ਸੀ। ਅਸਲ ਵਿੱਚ ਇਹ ਸਿਰਫ ਇੱਕ ਖੇਡ ਨਹੀਂ ਸੀ। ਇਹ ਬੱਚਿਆਂ ਨੂੰ ਟੀਮ ਵਿੱਚ ਕੰਮ ਕਰਨਾ ਅਤੇ ਬਹਾਦਰੀ ਦੇ ਗੁਣ ਸਿਖਾਉਣ ਦਾ ਇੱਕ ਬਹੁਤ ਹੀ ਵਧੀਆ ਤਰੀਕਾ ਸੀ। ਅੱਗੇ ਚੱਲ ਕੇ ਜਦੋਂ ਸ਼ਹਿਜ਼ਾਦਾ ਅਨੰਦਪੁਰ ਸਾਹਿਬ ਪਹੁੰਚੇ, ਤਾਂ ਇਹ ਸਿਖਲਾਈ ਹੋਰ ਵੀ ਪੱਕੀ ਹੋ ਗਈ। ਇੱਥੇ ਅਨੰਦਪੁਰ ਵਿਖੇ ਭਾਈ ਬੱਜਰ ਸਿੰਘ ਜੀ ਨੇ ਉਹਨਾਂ ਨੂੰ ਬਕਾਇਦਾ ਘੋੜਸਵਾਰੀ ਅਤੇ ਹਥਿਆਰ ਚਲਾਉਣੇ ਸਿਖਾਏ। ਫਿਰ ਇੱਕ ਬਹੁਤ ਹੀ ਗੰਭੀਰ ਸਮਾਂ ਆਇਆ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਸਿਰਫ 9 ਸਾਲ ਦੀ ਛੋਟੀ ਉਮਰ ਵਿੱਚ ਹੀ ਸ਼ਹਿਜ਼ਾਦੇ ਨੂੰ ਸਿੱਖਾਂ ਦੀ ਅਗਵਾਈ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ। 16 ਸਾਲ ਦੀ ਉਮਰ ਵਿੱਚ ਆ ਕੇ ਇੱਕ ਹੋਰ ਵੱਡਾ ਕੰਮ ਹੋਇਆ, ਰਣਜੀਤ ਨਗਾਰਾ। ਰਣਜੀਤ ਨਗਾਰਾ ਯਾਨੀ ਕਿ ਜਿੱਤ ਦਾ ਨਗਾਰਾ, ਜੋ 16 ਸਾਲ ਦੀ ਉਮਰ ਵਿੱਚ ਗੁਰੂ ਜੀ ਦੁਆਰਾ ਬਣਵਾਇਆ ਗਿਆ। ਇਹ ਕੋਈ ਆਮ ਢੋਲ ਨਹੀਂ ਸੀ, ਬਲਕਿ ਬਹੁਤ ਹੀ ਵਿਸ਼ਾਲ ਸੀ। ਇਹ ਸਵੇਰੇ ਅਤੇ ਸ਼ਾਮ ਦੀਆਂ ਪ੍ਰਾਰਥਨਾਵਾਂ ਸ਼ੁਰੂ ਹੋਣ ਤੋਂ ਪਹਿਲਾਂ ਵਜਾਇਆ ਜਾਂਦਾ ਸੀ ਅਤੇ ਇਸ ਦੀ ਆਵਾਜ਼ ਬਿਲਕੁਲ ਬੱਦਲਾਂ ਦੀ ਗਰਜ ਵਾਂਗ ਹੁੰਦੀ ਸੀ, ਜੋ ਦੂਰ-ਦੂਰ ਤੱਕ ਗੂੰਜਦੀ ਸੀ। ਪਰ ਅਸਲ ਵਿੱਚ ਇਹ ਨਗਾਰਾ ਬਰਾਬਰੀ ਦਾ ਇੱਕ ਬਹੁਤ ਵੱਡਾ ਹੋਕਾ ਸੀ। ਜਦੋਂ ਵੀ ਗੁਰੂ ਜੀ ਦੁਪਹਿਰ ਵੇਲੇ ਸ਼ਿਕਾਰ ਤੇ ਨਿਕਲਦੇ, ਤਾਂ ਸਿੱਖ ਅੱਗੇ-ਅੱਗੇ ਇਸ ਨਗਾਰੇ ਨੂੰ ਵਜਾਉਂਦੇ ਹੋਏ ਚੱਲਦੇ।
ਹੁਣ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਉਸ ਜ਼ਮਾਨੇ ਵਿੱਚ ਇਸ ਤਰ੍ਹਾਂ ਨਗਾਰੇ ਵਜਾ ਕੇ ਸ਼ਿਕਾਰ ਤੇ ਜਾਣਾ ਸਿਰਫ ਇਲਾਕੇ ਦੇ ਰਾਜਿਆਂ ਮਹਾਰਾਜਿਆਂ ਦਾ ਹੀ ਹੱਕ ਮੰਨਿਆ ਜਾਂਦਾ ਸੀ। ਇਸ ਲਈ ਇਹ ਨਗਾਰਾ ਵਜਾਉਣਾ ਉਹਨਾਂ ਪੱਖਪਾਤੀ ਨਿਯਮਾਂ ਨੂੰ ਇੱਕ ਸਿੱਧੀ ਚੁਣੌਤੀ ਸੀ। ਇਹ ਦੱਸਣ ਦਾ ਤਰੀਕਾ ਸੀ ਕਿ ਸਾਰੇ ਮਨੁੱਖ ਬਰਾਬਰ ਹਨ। ਇਸ ਸਾਰੀ ਤਿਆਰੀ ਭਵਿੱਖ ਲਈ ਉਸਾਰੀ ਸੀ। ਗੁਰੂ ਜੀ ਨੇ ਆਉਣ ਵਾਲੇ ਸਮੇਂ ਨੂੰ ਸੁਰੱਖਿਅਤ ਕਰਨ ਲਈ ਕਈ ਅਹਿਮ ਕਦਮ ਚੁੱਕੇ। ਜਿਹੜੇ ਵੀ ਸਿੱਖ ਅਨੰਦਪੁਰ ਸਾਹਿਬ ਆਉਂਦੇ, ਉਨ੍ਹਾਂ ਨੂੰ ਹਥਿਆਰਾਂ ਦੀ ਸਿਖਲਾਈ ਦਿੱਤੀ ਜਾਂਦੀ। ਗੁਰੂ ਜੀ ਨੇ ਪੌਂਟਾ ਸਾਹਿਬ ਵਿਖੇ ਆਪਣਾ ਪਹਿਲਾ ਕਿਲਾ ਬਣਵਾਇਆ। ਭੰਗਾਣੀ ਦੀ ਲੜਾਈ ਤੋਂ ਬਾਅਦ ਅਨੰਦਪੁਰ ਦੇ ਆਲੇ-ਦੁਆਲੇ 5 ਹੋਰ ਮਜ਼ਬੂਤ ਕਿਲੇ ਬਣਾਏ ਗਏ। ਇੱਥੋਂ ਤੱਕ ਕਿ ਤੀਰ ਅਤੇ ਤਲਵਾਰਾਂ ਬਣਾਉਣ ਲਈ ਬਕਾਇਦਾ ਕਾਰਖਾਨੇ ਵੀ ਖੋਲ੍ਹੇ ਗਏ। ਦੇਖਿਆ, ਤਿਆਰੀ ਕਿੰਨੀ ਪੁਖਤਾ ਸੀ। ਠੀਕ ਹੈ ਜੀ, ਹੁਣ ਸਮਾਂ ਹੈ ਥੋੜੀ ਜਿਹੀ ਦਿਮਾਗੀ ਕਸਰਤ ਦਾ। ਆਓ ਵੇਖੀਏ ਕਿ ਆਪਾਂ ਹੁਣ ਤੱਕ ਕੀ ਸਿੱਖਿਆ ਹੈ। ਸਵਾਲ ਪਹਿਲਾ, ਸ਼ਹਿਜ਼ਾਦੇ ਨੇ ਦੂਜੇ ਬੱਚਿਆਂ ਨੂੰ ਲੜਾਈ ਕਰਨੀ ਕਿਉਂ ਸਿਖਾਈ? ਕਿ ਉਹ ਸਿਰਫ ਖੇਡ ਰਹੇ ਸੀ ਜਾਂ ਫਿਰ ਇਸ ਪਿੱਛੇ ਕੋਈ ਡੂੰਘਾ ਰਾਜ਼ ਸੀ? ਥੋੜਾ ਸੋਚ ਕੇ ਦੇਖੋ। ਅਤੇ ਇਸ ਦਾ ਸਹੀ ਜਵਾਬ ਹੈ ਉਨ੍ਹਾਂ ਨੂੰ ਯੁੱਧ ਕਲਾ ਅਤੇ ਆਪਣੀ ਰੱਖਿਆ ਕਰਨਾ ਸਿਖਾਉਣ ਲਈ। ਬਿਲਕੁਲ, ਗੰਗਾ ਦੇ ਕਿਨਾਰੇ ਵਾਲੀਆਂ ਉਹ ਨਕਲੀ ਲੜਾਈਆਂ ਸਿਰਫ ਟਾਈਮ ਪਾਸ ਨਹੀਂ ਸੀ, ਉਹ ਬੱਚਿਆਂ ਨੂੰ ਅੰਦਰੋਂ ਮਜ਼ਬੂਤ ਬਣਾਉਣ ਅਤੇ ਔਖੇ ਸਮੇਂ ਵਿੱਚ ਆਪਣੀ ਰੱਖਿਆ ਆਪ ਕਰਨ ਦੇ ਯੋਗ ਬਣਾਉਣ ਦਾ ਇੱਕ ਬਹੁਤ ਹੀ ਸਮਝਦਾਰੀ ਭਰਿਆ ਤਰੀਕਾ ਸੀ। ਬਹੁਤ ਵਧੀਆ। ਹੁਣ ਚੱਲਦੇ ਹਾਂ ਆਪਣੇ ਦੂਜੇ ਸਵਾਲ ਵੱਲ। ਸਵਾਲ ਇਹ ਹੈ ਕਿ ਰਣਜੀਤ ਨਗਾਰਾ ਵਜਾਉਣਾ ਆਖਿਰ ਇੰਨਾ ਖਾਸ ਕਿਉਂ ਸੀ? ਯਾਦ ਕਰੋ, ਆਪਾਂ ਹੁਣੇ ਹੀ ਗੱਲ ਕੀਤੀ ਸੀ ਕਿ ਸ਼ਿਕਾਰ ਵੇਲੇ ਨਗਾਰਾ ਵਜਾਉਣ ਦਾ ਅਸਲ ਮਤਲਬ ਕੀ ਹੁੰਦਾ ਸੀ। ਹਾਂਜੀ, ਜਵਾਬ ਹੈ ਇਹ ਬਰਾਬਰੀ ਦਾ ਪ੍ਰਤੀਕ ਸੀ, ਜਿਸ ਨੇ ਰਾਜਿਆਂ ਦੇ ਬਣਾਏ ਨਿਯਮਾਂ ਨੂੰ ਸਿੱਧੀ ਚੁਣੌਤੀ ਦਿੱਤੀ। ਉਸ ਸਮੇਂ ਇਹ ਹੱਕ ਸਿਰਫ ਰਾਜਿਆਂ ਕੋਲ ਸੀ। ਇਸ ਲਈ ਗੁਰੂ ਜੀ ਵੱਲੋਂ ਰਣਜੀਤ ਨਗਾਰਾ ਵਜਾਉਣਾ ਦੁਨੀਆ ਨੂੰ ਇਹ ਦੱਸਣਾ ਸੀ ਕਿ ਕੋਈ ਵੀ ਇਨਸਾਨ ਦੂਜੇ ਤੋਂ ਉੱਪਰ ਨਹੀਂ ਹੈ, ਸਾਰੇ ਬਰਾਬਰ ਨੇ। ਇਹ ਬੇਇਨਸਾਫੀ ਦੇ ਖਿਲਾਫ ਇੱਕ ਬਹੁਤ ਵੱਡਾ ਕਦਮ ਸੀ। ਤਾਂ ਫਿਰ ਇਸ ਸਾਰੀ ਕਹਾਣੀ ਦੀ ਸਿੱਖਿਆ ਕੀ ਹੈ? ਸਿੱਖਿਆ ਇਹ ਹੈ ਕਿ ਮਹਾਨ ਨੇਤਾ ਹਮੇਸ਼ਾ ਭਵਿੱਖ ਲਈ ਤਿਆਰੀ ਕਰਦੇ ਹਨ, ਸਾਰਿਆਂ ਨੂੰ ਬਰਾਬਰ ਸਮਝਦੇ ਹਨ ਅਤੇ ਆਪਣੇ ਹੁਨਰ ਦੀ ਵਰਤੋਂ ਹਮੇਸ਼ਾ ਦੂਜਿਆਂ ਦੀ ਰੱਖਿਆ ਲਈ ਕਰਦੇ ਹਨ। ਹੈ ਨਾ ਕਮਾਲ ਦੀ ਗੱਲ? ਕਿਵੇਂ ਬਚਪਨ ਦੀਆਂ ਛੋਟੀਆਂ-ਛੋਟੀਆਂ ਅਨੋਖੀਆਂ ਖੇਡਾਂ ਸਾਨੂੰ ਜ਼ਿੰਦਗੀ ਦੇ ਇੰਨੇ ਵੱਡੇ ਅਤੇ ਡੂੰਘੇ ਸਬਕ ਸਿਖਾ ਸਕਦੀਆਂ ਨੇ। ਸੋਚਣ ਵਾਲੀ ਗੱਲ ਇਹ ਹੈ ਕਿ ਕੀ ਅਸੀਂ ਵੀ ਆਪਣੇ ਰੋਜ਼ਮਰਾ ਦੇ ਕੰਮਾਂ ਤੋਂ ਕੁਝ ਅਜਿਹਾ ਸਿੱਖ ਸਕਦੇ ਹਾਂ ਜੋ ਸਾਨੂੰ ਇੱਕ ਬਿਹਤਰ ਇਨਸਾਨ ਬਣਾਵੇ? ਇਸੇ ਸਵਾਲ ਦੇ ਨਾਲ ਅੱਜ ਦੀ ਇਹ ਪੇਸ਼ਕਾਰੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਇੰਨੀ ਅਹਿਮ ਜਾਣਕਾਰੀ ਨੂੰ ਸਮਝਣ ਲਈ, ਨਾਲ ਜੁੜੇ ਰਹਿਣ ਲਈ ਬਹੁਤ-ਬਹੁਤ ਧੰਨਵਾਦ।